अज पंजाब दे लोग इस गल तो जाणू हो चुका कि पंथ वर्सिज स्टेट करते हैं, पंथ वर्सिज सिस्टम करते हैं, वो अज इतों लाने उस सिस्टम चो निकलिया बंदा सरकार नू लांता इस गल च पा रहा कि इन्हें इंसाफ ही नहीं करना कदे ये बेअदबी दे ना दे उत्ते सियासत करते हैं, इन्हां दे कानून ने उन्हां नू फड़ना ही नहीं आ। साडे बहुतांत लोगों इस गल तो पता लग्या कि बेअदबी ते गोलीकांड उहदे पिछे सच है, बचाउण वाले कौन आ, इन्वेस्टिगेशनां खारज किवें होईआं, की कुछ अधिकारियों ने किया, उन्होंने चंगा चानना पाया, तो मैं समझा कि लोगों को बहुत चंगी तरीके समझ भी आया। किसी ने कहा भी हथियार चुक लेने चाहिए आ, किसी ने कहा जी शांतमई रहना चाहिए है, कि देखते हो सरकार के उत्ते इन्हों सारिया गलों बातों, क्योंकि थां थां इंटैलीजेंसी है, रिपोर्टा जा रही ने साडे मीडिया जरिए भी सारी अगे गई, लोग छप के तो कुछ कहा ही नहीं ना। पंजाब के लोग कहते हैं भी तत्ते बोल बोलते हैं, जो भड़काऊ गलों आते हैं, जहाँ माहौल खराब, ये सरकार तुर रही है, ये सरकार तय करे भी साडा अज तो डेढ़ महीने का समागम या डेढ़ महीने तो पहला उस समागम नूं शुकराने च बदलना उन्होंने, कि उन्होंने इस च पंजाब दे माहौल खराब करने वाले पासे साढ़े गोलियां मारने। तुहाडा अंदाजा की है सरकार उस राह ते चल सकती है जिहड़े 2015 वाली सरकार चली? मैं कहना जी चलती आ तो फिर सरकार भी इस चीज़ का ध्यान रखे, इत्थे बेंते अर्गी भी गए आ, इत्थे इंदिरा गांधी भी राज करके गई उस राह ते चल के, तो फिर बचते भी नहीं। तुसीं सरकार नूं तिखे शब्दां चेतावनी दे रहे हो कि डेढ़ महीने दे विच विच मसला हल कीता जाए? असीं तां ओपनली गल्लां कीतियां, बंद कमरा मीटिंगां तां कीतियां नहीं आ। जिस तरह 2015 च सिख संगत 5 लाख तो वध वड्डा इकट्ठ होया सी, उस तरह की कुछ तैयारी हैगी? बिल्कुल जी, उस तरह दी उस तों वड्डियां तैयारियां, पंजाब पक्षी फैसले लैण दीआं तैयारियां, जे टक्कर दे के गल कर सकदे फिर सरबत खालसा छेकण चूकण वाला नहीं होगा, फिर तां सोधण वाला होगा। पंजाब दे विच इक नौजवान आके जे बोलदा तो 3-4 पार्टियां दे लोक उहदे अगेंस्ट बोलदे आ, उह सिद्धी सोवरनिटी की गल करदा, पंजाब दे हक्कां की गल करदा, ते पंजाब दे अपने जिहड़े अधिकार उहनां दी गल करदा, लोकां नूं जाणू कराउंदा, उहदीआं जांचां खोलण की गल करदे आ, ते जे पंजाब दे लोक सारे अपने आप से इस तरह उठ खड़नगे, इक लहर बना लेंगे, फिर किहदी किहदी जांच खोलणगे? तुसीं मजाक बना रखे पिछले 7 सालों तो गुरु साहब की बेअदबी हो रही है, कल परसों भी सरन देखिया कत्थू नंगल दे विच हो के हटी आ, तो जदों बेअदबी करने वाला तुसीं फड़ लैंदे हो उहदा तुसीं उहनूं अपसैट कह दिंदे हो, ते जदों पंजाब दे लोकां दे हत्थ लग जाए फिर साडे कोल देखो इक हल आ, ते असीं तां उहदा बदला उवीं लवांगे। बैबल कलां दे विच 2015-14 अक्टूबर नूं गोली चलती है, वह गोली उस संगत पर चलती जिहड़ी संगत श्री गुरु ग्रंथ साहिब जी दीआं बेअदबी दीआं घटनावां जिहड़ियां कि 2 जून-2015 वापरियां सी, उहदा इंसाफ मंग रही सी, तां अकाली भाजपा राज समय गोली चली, गोली दे नाल शहीद होए दो सिख, शहीद भाई कृष्ण भगवान सिंह, शहीद भाई गुरजीत सिंह बिट्टू सरावा। 7 साल हो गए अज उन्हां शहीदां दी 7वीं जिहड़ी है वह शहीदी दिहाड़े की एक यादगार मनाई गई है, शाम पै चुकी है, समागम की समाप्ति हुई है, अगला ऐलान की है, अगली प्लैनिंग की है, तो अज का प्रोग्राम जिहड़ा है किस नतीजे पर पहुंचा? साडे नाल शहीदां दा परिवार मौजूद है, भाई सुखराज सिंह नाल असीं गलबात करांगे, स्वागत है जी। वाहिगुरू जी का खालसा, वाहिगुरू जी का खालसा, वाहिगुरू जी की फतह। अज का इकट्ठ जिहड़ा 7 साल हो गए हैं, बिल्कुल शहीदों नूं याद करदिआं, इंसाफ की उड़ीक करदिआं, 3 सरकारां गुजर चुकियां है, अज मौजूदा सरकार के 2 नामी जिहड़े है वह चुने गए विधायक स्पीकर साहब इत्थे पहुंचे है, किस तरह दा रिहा अज दा समागम? देखो समागम बहुत चढ़दी कला दे नाल रिहा, बहुत चढ़दी कला दे नाल, मैं समझदा कि कौम ने इस समागम की अगवाई की, गुरु ग्रंथ साहब ने आप अगवाई की, असीं पहले दिन तो ही कहिंदे आ कि मोर्चा सिख संगत का कौम का, तो कौम इहदी अगवाई कर रही है, सो अज इस गल की खुशी हुई है कि साडे यूथ नूं जिहड़ा पता लग चुकिया है, सब तो ज़्यादा इकट्ठ अज यूथ का सी, तुसीं सारे ने देखा होना, नौजवानी नूं पता लग चुका कि साडे इष्ट की बेअदबी करन वाले साडे ते किवें जुल्म ढा रहे आ, ते साडे ते इस जुल्म दे तहत सानूं किवें दबाया जा रहा, बेअदबी दे नां ते सानूं किवें दबाया जा रहा, बेअदबी साडे इष्ट की क्यों की जा रही है, अज इस स्टेज तो पंजाब दे यूथ नूं बहुत सुनेहे वधिया मिले आ, प्रोग्राम खुशी की गल है कि संगत ने दिता, नहीं कि हुंदा कि उत्थे देखदे आ जां बाद च किंतु परंतु दीआं गल्लां हुंदियां, संगत चों आवाज़ां हुंदियां कि यार ये नहीं होना चाहिए, सही होना चाहिए सी, अज पूरी सिख संगत ने, पूरी कौम ने इतों प्रवानगी दी है कि इस तरह का जे सरकार ने कहा विश्वासन दवाया लोगों को यकीन आ गया होना तो वह कहें भी ठीक है, पर गल नहीं है कि हुण 1.5 महीने बाद जी गल होनी है वो आर पार की इस गल की है कि असी 1.5 महीने बाद आपका सरबत खालसे के रूप के वड्डे ऐलान करांगे, जो अज पंजाब दे लोग इस गल तो जाणू हो चुका कि पंथ वर्सिज स्टेट करते हैं, पंथ वर्सिज सिस्टम करते हैं, वो अज इतों ऐलान होगा। सरकार के मंत्री पहुंचे कुलतार सिंह संधवा जिहड़े स्पीकर ने,
ਨਾਲ ਹੀ ਕੁੰਵਰ ਵਿਜੇ ਪ੍ਰਤਾਪ ਉਹ ਵੀ ਆਗੂ ਪਹੁੰਚੇ ਜਿਨ੍ਹਾਂ ਨੇ ਬੇਅਦਬੀ ਮਾਮਲੇ ਦੀ ਸਿੱਟ ਬਣਾਈ ਔਰ ਸਿੱਟ ਦੇ ਉੱਤੇ ਤੁਹਾਡਾ ਭਰੋਸਾ ਵੀ ਰਿਹਾ ਸਿੱਖ ਸੰਸਥਾਵਾਂ ਦਾ ਜਿਹੜਾ ਹੈਗਾ ਯਕੀਨ ਰਿਹਾ ਉਹ ਵੀ ਆਏ ਨੇ ਉਹਨਾਂ ਨੇ ਸਟੇਜ ਦੇ ਉੱਤੇ ਬੜਾ ਲੰਮਾ ਚੌੜਾ ਚਿੱਠਾ ਪੜਿਆ ਅੰਦਾਜ਼ਨ ਘੰਟਾ ਉਹ ਲੱਗੇ ਰਹੇ ਉਹਨਾਂ ਨੇ ਵੀ ਆਪਣੀ ਸਰਕਾਰ ਤੇ ਹੀ ਕਈ ਤਰੀਕੇ ਨਾਲ ਟੇਢੇ ਤਰੀਕੇ ਨਾਲ ਸਵਾਲੀਆਂ ਚੰਨ ਖੜੇ ਕੀਤੇ ਟੇਢੇ ਨਹੀਂ ਸਿੱਧੇ ਹੀ ਬਾਈ ਜੀ ਸਿੱਧੇ ਹੀ ਗੱਲ ਇਹ ਆ ਕਿ ਸਰਕਾਰ ਇਸ ਗੱਲ ਦੀ ਜਵਾਬਦੇਹ ਆ ਉਹਨਾਂ ਨੇ ਤਾਂ ਉਹ ਸਿਸਟਮ ਤੇ ਲਾਹਨਤਾਂ ਪਾਈਆਂ ਇੱਕ ਇੱਕ ਉਸੇ ਚੋਂ ਨਿਕਲਿਆ ਬੰਦਾ ਅਧਿਕਾਰੀ ਉਸੇ ਸਿਸਟਮ ਚੋਂ ਨਿਕਲਿਆ ਬੰਦਾ ਸਰਕਾਰ ਨੂੰ ਲਾਹਨਤਾਂ ਇਸ ਗੱਲ 'ਚ ਪਾ ਰਿਹਾ ਕਿ ਇਹਨੇ ਇਨਸਾਫ਼ ਹੀ ਨਹੀਂ ਕਰਨਾ ਕਦੇ ਇਹ ਬੇਅਦਬੀ ਦੇ ਨਾਂ ਦੇ ਉੱਤੇ ਸਿਆਸਤ ਕਰਦੇ ਆ ਇਹਨਾਂ ਦੇ ਕਾਨੂੰਨ ਨੇ ਉਹਨਾਂ ਨੂੰ ਫੜਨਾ ਹੀ ਨਹੀਂ ਆ ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਉਹ ਤਮਾਮ ਜਾਣਕਾਰੀ ਰੱਖੀ ਆ ਜਿਹਦੇ ਤੋਂ ਕਈ ਲੋਕ ਨਹੀਂ ਜਾਣੂ ਸੀਗੇ ਕਈ ਇਸ ਤਰ੍ਹਾਂ ਨਹੀਂ ਸੀ ਵੀ ਬੇਅਦਬੀ ਹੋਈ ਹੈ ਅਤੇ ਗੋਲੀਕਾਂਡ ਹੋਇਆ ਬਸ ਇਸ ਚੀਜ਼ ਤੋਂ ਸੀ ਪਰ ਸਾਡੇ ਬਹੁਤ ਆਹਤ ਲੋਕਾਂ ਨੂੰ ਇਸ ਗੱਲ ਤੋਂ ਪਤਾ ਲੱਗਿਆ ਕਿ ਬੇਅਦਬੀ ਅਤੇ ਗੋਲੀਕਾਂਡ ਉਹਦੇ ਪਿੱਛੇ ਸੱਚ ਆ ਬਚਾਉਣ ਵਾਲੇ ਕੌਣ ਆ ਇਨਵੈਸਟੀਗੇਸ਼ਨਾਂ ਖਾਰਜ ਕਿਵੇਂ ਹੋਈਆਂ ਕੀ ਕੁਛ ਅਧਿਕਾਰੀਆਂ ਨੇ ਕੀਤਾ ਉਹਨਾਂ ਨੇ ਚੰਗਾ ਚਾਨਣਾ ਪਾਇਆ ਤਾਂ ਮੈਂ ਸਮਝਦਾ ਕਿ ਲੋਕਾਂ ਨੂੰ ਬਹੁਤ ਚੰਗੀ ਤਰੀਕੇ ਨਾਲ ਸਮਝ ਵੀ ਆਇਆ ਕੀ ਦੇਖਦੇ ਹੋ ਲੰਬਾ ਸਮਾਂ ਅੰਦਾਜ਼ਨ 6 ਘੰਟੇ ਜਿਹੜਾ ਪ੍ਰੋਗਰਾਮ ਚੱਲ ਰਿਹਾ ਹਰ ਆਗੂ ਨੇ ਜਿਹੜਾ ਹੈਗਾ ਬੜੀ ਚਿੰਤਾ ਵੀ ਪ੍ਰਗਟ ਕੀਤੀ ਹੈ ਨੌਜਵਾਨਾਂ ਨੇ ਜਿਹੜੀਆਂ ਅਜਿਹੀਆਂ ਵੀ ਗੱਲਾਂ ਬਾਤਾਂ ਕੀਤੀਆਂ ਜਿਹੜੀਆਂ 18ਵੀਂ ਸਦੀ 'ਚ ਵਾਪਰਦੀਆਂ ਰਹੀਆਂ ਨੇ ਕਿਸੇ ਨੇ ਕਿਹਾ ਵੀ ਹਥਿਆਰ ਚੁੱਕ ਲੈਣੇ ਚਾਹੀਦੇ ਆ ਕਿਸੇ ਨੇ ਕਿਹਾ ਜੇ ਸ਼ਾਂਤਮਈ ਰਹਿਣਾ ਚਾਹੀਦਾ ਹੈਗਾ ਕੀ ਦੇਖਦੇ ਹੋ ਸਰਕਾਰ ਦੇ ਉੱਤੇ ਇਹਨਾਂ ਸਾਰੀਆਂ ਗੱਲਾਂ ਬਾਤਾਂ ਦਾ ਕਿਉਂਕਿ ਥਾਂ ਥਾਂ 'ਤੇ ਇੰਟੈਲੀਜੈਂਸੀ ਹੈ ਰਿਪੋਰਟਾਂ ਜਾਣੀਆਂ ਨੇ ਸਾਡੇ ਮੀਡੀਆ ਜ਼ਰੀਏ ਵੀ ਸਾਰੀ ਚੀਜ਼ਾਂ ਅੱਗੇ ਗਈਆਂ ਲੋਕ ਛੱਪ ਕੇ ਤਾਂ ਕੁਛ ਕਿਹਾ ਹੀ ਨਹੀਂ ਨਾ ਬੰਦ ਕਮਰਾ ਮੀਟਿੰਗਾਂ ਕਰਕੇ ਜੇ ਕਹਿੰਦੇ ਹੋਈਏ ਵੀ ਫਿਰ ਤਾਂ ਸਾਡੇ 'ਤੇ ਬਲੇਮ ਵੀ ਕਰਨ ਕਿ ਗੁੰਮਰਾਹ ਕਰਕੇ ਜਾਂ ਭੜਕਾਊ ਗੱਲਾਂ ਕਰਦੇ ਆ ਵੀ ਪਹਿਲਾਂ ਮੀਟਿੰਗਾਂ ਕਰਦੇ ਆ ਸਾਡਾ ਤਾਂ ਤੁਰੰਤ ਫੈਸਲੇ ਹੋਏ ਆ ਤੇ ਤੁਰੰਤ ਫੈਸਲੇ ਹੀ ਪੰਥ ਕਰਦਾ ਆ ਤੇ ਪੰਥ ਕਰਦਾ ਰਹੂਗਾ ਪੰਜਾਬ ਦੇ ਲੋਕ ਕਹਿੰਦੇ ਆ ਵੀ ਤੱਤੇ ਬੋਲ ਬੋਲਦੇ ਆ ਜਾਂ ਉਹ ਭੜਕਾਊ ਗੱਲਾਂ 'ਤੇ ਆਉਂਦੇ ਆ ਜਾਂ ਕਹਿਣਗੇ ਮਾਹੌਲ ਖਰਾਬ ਇਹ ਸਰਕਾਰ ਤੋਰ ਰਹੀ ਆ ਤੁਸੀਂ ਮਜ਼ਾਕ ਬਣਾ ਰੱਖਿਆ ਪਿਛਲੇ 7 ਸਾਲਾਂ ਤੋਂ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਆ ਲਗਾਤਾਰ ਹਜੇ ਤੱਕ ਹੋ ਰਹੀ ਆ ਆ ਕੱਲ੍ਹ ਪਰਸੋਂ ਵੀ ਸਾਰਿਆਂ ਨੇ ਦੇਖਿਆ ਕੱਥੂ ਨੰਗਲ ਦੇ ਵਿੱਚ ਹੋ ਕੇ ਹਟੀ ਆ ਤੇ ਜਦੋਂ ਬੇਅਦਬੀ ਕਰਨ ਵਾਲਾ ਤੁਸੀਂ ਫੜ ਲੈਂਦੇ ਹੋ ਉਦੋਂ ਤੁਸੀਂ ਉਹਨੂੰ ਅਪਸੈਟ ਕਹਿ ਦਿੰਦੇ ਹੋ ਉਦੋਂ ਤੁਸੀਂ ਮੈਂਟਲ ਕਰਾਰ ਦੇ ਦਿੰਦੇ ਹੋ ਤੇ ਜਦੋਂ ਪੰਜਾਬ ਦੇ ਲੋਕਾਂ ਦੇ ਹੱਥ ਲੱਗ ਜੇ ਫਿਰ ਸਾਡੇ ਕੋਲ ਦੇਖੋ ਇੱਕ ਹੱਲ ਆ ਤੇ ਅਸੀਂ ਤਾਂ ਉਹਦਾ ਬਦਲਾ ਉਵੇਂ ਹੀ ਲਵਾਂਗੇ ਤੇ ਇਹ ਸਾਡੇ ਫੈਸਲੇ ਅਟਲ ਹੋਣਗੇ ਇਹ ਸਰਕਾਰ ਤੈਅ ਕਰੇ ਵੀ ਸਾਡਾ ਅੱਜ ਤੋਂ 1.5 ਮਹੀਨੇ ਦਾ ਸਮਾਗਮ ਜਾਂ 1.5 ਮਹੀਨੇ ਤੋਂ ਪਹਿਲਾਂ ਉਹ ਸਮਾਗਮ ਨੂੰ ਸ਼ੁਕਰਾਨੇ 'ਚ ਬਦਲਣਾ ਉਹਨਾਂ ਨੇ ਕਿ ਉਹਨਾਂ ਨੇ ਇਸ 'ਚ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਲੇ ਪਾਸੇ ਸਾਡੇ ਗੋਲੀਆਂ ਮਾਰਨੀਆਂ 2015 ਦੇ ਵਿੱਚ ਜਦੋਂ ਬੇਅਦਬੀਆਂ ਹੋਈਆਂ ਜੀ ਹਰ ਸਿੱਖ ਦੇ ਵਿੱਚ ਬਲਕਿ ਪੰਜਾਬ ਦੇ ਹਰ ਵਸਨੀਕ ਦੇ ਵਿੱਚ ਜਿਹੜਾ ਧਰਮ ਦੀ ਇੱਜ਼ਤ ਕਰਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ 36 ਮਹਾਂਪੁਰਸ਼ਾਂ ਦੀ ਬਾਣੀ ਹੈ ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਤਿਕਾਰ ਕਰਦੇ ਨੇ ਮੱਥਾ ਟੇਕਦੇ ਨੇ ਹਰ ਇੱਕ ਦੇ ਮਨ ਵਿੱਚ ਰੋਸ ਸੀਗਾ ਅੱਜ ਤੋਂ ਲੈ ਕੇ 1.5 ਮਹੀਨੇ ਦਾ ਤੁਸੀਂ ਸਮਾਂ ਕਿਹਾ ਵੀ ਭਲਾ ਦੀ ਸਰਕਾਰ ਸਾਨੂੰ ਸ਼ੁਕਰਾਨਾ ਸਮਾਗਮ ਕਰਨ ਦੇ ਦੇਵੇ ਭਲਾ ਸਾਨੂੰ ਗੋਲੀਆਂ ਮਾਰੇ ਤੁਹਾਡਾ ਅੰਦਾਜ਼ਾ ਕੀ ਹੈ ਸਰਕਾਰ ਉਸ ਰਾਹ 'ਤੇ ਚੱਲ ਸਕਦੀ ਹੈ ਜਿਹੜੇ 2015 ਵਾਲੀ ਸਰਕਾਰ ਚੱਲੀ ਸੀ ਮੈਂ ਕਹਿੰਦਾ ਜੀ ਚੱਲਦੀ ਆ ਤਾਂ ਫਿਰ ਸਰਕਾਰ ਵੀ ਇਹ ਚੀਜ਼ ਦਾ ਧਿਆਨ ਰੱਖੇ ਵੀ ਇੱਥੇ ਬੇਨਤੀ ਅਰਗੇ ਵੀ ਗਏ ਆ ਇੱਥੇ ਇੰਦਰਾ ਗਾਂਧੀ ਵੀ ਰਾਜ ਕਰਕੇ ਗਈ ਉਸ ਰਾਹ 'ਤੇ ਚੱਲ ਕੇ ਤਾਂ ਫਿਰ ਬਚਦੇ ਵੀ ਨਹੀਂ ਇਹ ਪੰਜਾਬ ਦੇ ਲੋਕ ਪੰਜਾਬ ਪੱਖੀ ਆ ਕੋਈ ਧਰਮ ਪੱਖੀ ਦੀ ਗੱਲ ਨਹੀਂ ਆਪਾਂ ਕਰਦੇ ਜੇ ਕਹਿੰਦੇ ਹਾਂ ਬਈ ਸਿੱਖਾਂ ਦੇ ਇਸ ਦੀ ਬੇਅਦਬੀ ਹੋਏ ਤਾਂ ਸਿੱਖਾਂ ਨੂੰ ਹੀ ਦਰਦ ਆ ਅੱਜ ਵੀ ਸਾਰਿਆਂ ਨੂੰ ਪਤਾ ਲੱਗਿਆ ਹੋਣਾ ਵੈਸੇ ਸਾਡੇ ਕੋਲੇ ਤਾਂ ਗੱਲ ਉਦੋਂ ਦੀ ਹੈ ਵੀ ਜਿਹੜਾ ਗੁਰਦੇਵ ਦਾ ਕਤਲ ਕੀਤਾ ਬੁਰਜ ਜਵਾਹਰ ਸਿੰਘ ਵਾਲੇ ਅਸ਼ੋਕ ਕੁਮਾਰ ਦਾ ਬੰਦਾ ਹੈ ਅਸ਼ੋਕ ਕੁਮਾਰ ਉਹਦਾ ਨਾਮ ਆ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਕੌਣ ਹੈ ਉਸ ਬੰਦੇ ਨੇ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਲਈ ਬੰਦਾ ਮਾਰ ਦਿੱਤਾ ਤਾਂ ਫਿਰ ਇੱਥੇ ਪੰਜਾਬ ਵਾਲੇ ਸੋਚ ਨਹੀਂ ਸਕਦੇ ਇਹ ਰਾਜਨੀਤਿਕ ਲੋਕਾਂ ਨੂੰ ਸੋਚਣਾ ਚਾਹੀਦਾ ਇੱਥੇ ਪੰਜਾਬ ਦੀ ਯੂਨਿਟੀ ਆਪਦੀ ਇਸ ਗੱਲ 'ਚ ਇਕੱਠੀ ਆ ਕਿ ਸਾਡੇ ਕਿਸੇ ਵੀ ਧਰਮ ਦੀ ਬੇਅਦਬੀ ਬਰਦਾਸ਼ਤ ਨਹੀਂ ਹੈ ਹਰ ਇੱਕ ਧਰਮ ਦਾ ਇੱਥੇ ਸਤਿਕਾਰ ਹੁੰਦਾ ਅਤੇ ਹਰ ਇੱਕ ਧਰਮ ਦਾ ਸਤਿਕਾਰ ਬਹਾਲ ਕਰਾਉਣ ਲਈ ਹੀ ਪੰਜਾਬ ਦੇ ਲੋਕ ਸੰਘਰਸ਼ ਕਰਦੇ ਆ ਸੋ ਪੰਜਾਬ ਦੇ ਲੋਕ ਇਸ ਗੱਲ ਲਈ ਤਿਆਰ ਬੈਠੇ ਆ ਕਿ ਜੇ ਤੁਸੀਂ ਸਾਡੇ ਇਸ਼ਟ ਦਾ ਖਿਲਵਾੜ ਕਰੋਗੇ ਸਾਡੇ ਇਸ਼ਟ ਦੀ ਬੇਅਦਬੀ ਕਰੋਗੇ ਤਾਂ ਇਹ ਪੰਜਾਬ ਦੇ ਜੰਮਿਆਂ ਨੂੰ ਜਿਵੇਂ ਨਿੱਤ ਮਹਿਮਾ ਸਿੱਖਾਂ ਨੂੰ ਤਾਂ ਹੈਗੀ ਆ ਸਿੱਖ ਤਾਂ ਆਪਣਾ ਜਿਹੜਾ ਰੋਹ ਅਤੇ ਰੋਸ ਜਿਹੜਾ ਦਿਖਾਉਣਗੇ ਦਿਖਾਉਣਗੇ ਪਰ ਜੇ ਪੰਜਾਬ ਪੱਖੀ ਗੱਲ ਕਰਾਂਗੇ ਤਾਂ ਪੰਜਾਬ ਦੇ ਲੋਕ ਵੀ ਉਸ ਰਾਹ 'ਤੇ ਤੁਹਾਨੂੰ ਤਿਆਰ ਬੈਠੇ ਤੁਸੀਂ ਸਰਕਾਰ ਨੂੰ ਤਿੱਖੇ ਸ਼ਬਦਾਂ 'ਚ ਚੇਤਾਵਨੀ ਦੇ ਰਹੇ ਹੋ ਕਿ 1.5 ਮਹੀਨੇ ਦੇ ਵਿੱਚ ਵਿੱਚ ਮਸਲਾ ਹੱਲ ਕੀਤਾ ਜਾਵੇ ਅਸੀਂ ਤਾਂ ਓਪਨਲੀ ਗੱਲਾਂ ਕੀਤੀਆਂ ਬੰਦ ਕਮਰਾ ਮੀਟਿੰਗਾਂ ਤਾਂ ਕੀਤੀਆਂ ਨਹੀਂਗੀਆਂ ਤੁਸੀਂ ਅੰਦਰ ਬਹਿ ਕੇ ਗੱਲਾਂ ਕਰੋ ਰਾਜਨੀਤੀ ਦੀਆਂ ਕਰਕੇ ਵੀ ਇਹਨੂੰ ਮਹੀਨਾ ਕੁ ਕਹਿ ਦਿਓ 20 ਦਿਨ ਕਹਿ ਦਿਓ ਉਸ ਤੋਂ ਬਾਅਦ ਟੈਕ ਜਾਣਗੇ ਪਰ 1.5 ਮਹੀਨੇ ਦੀ ਮੰਗ ਕਿਤੇ ਸਰਕਾਰ ਵੱਲੋਂ ਕੀਤੀ ਗਈ ਨਾ ਤੁਸੀਂ ਕਿਸੇ ਨੇ ਨਹੀਂ ਬੋਲਿਆ ਸਿੱਖਾਂ ਵੱਲੋਂ ਨਹੀਂ ਬੋਲਿਆ ਗਿਆ ਉਹ ਬੋਲ ਕੇ ਗਏ ਬੁਲਾਰਿਆਂ ਨੇ ਬੋਲਦਿਆਂ ਉੱਤੇ ਸਹਿਮਤੀ ਇਸ ਗੱਲ ਦੀ ਕਿਉਂਕਿ ਆਪਾਂ ਪਹਿਲਾਂ ਵੀ ਕਹਿੰਦੇ ਹਾਂ ਮੋਰਚਾ ਪੰਥ ਦਾ ਕੌਮ ਦਾ ਫੈਸਲੇ ਕੌਮ ਦੇ ਹੋਣਗੇ ਮੋਰਚੇ ਦੇ ਅੱਗੇ ਜਿਵੇਂ ਅਨਾਊਂਸ ਕਰਦੇ ਹਾਂ ਆਪਾਂ ਲਾਸਟ 'ਤੇ ਸਮਾਗਮ ਅਨਾਊਂਸ ਕਰਦੇ ਹਾਂ ਜਾਂ ਪ੍ਰੋਗਰਾਮ ਕਰਦੇ ਹਾਂ ਜਾਂ ਪ੍ਰੋਟੈਸਟ ਲਿਖਦੇ ਹਾਂ ਤਾਂ ਲਾਸਟ 'ਤੇ ਲਿਖਿਆ ਜਾਂਦਾ ਅਤੇ ਅੱਜ ਮਤਲਬ ਮੈਂ ਪਹਿਲਾਂ ਵੀ ਕਹਿੰਦਾ ਡਿਕਟੇਟ ਤਾਂ ਅਸੀਂ ਪਹਿਲੇ ਨਹੀਂ ਹੈਗੇ ਸਿੱਖ ਸੰਗਤ ਇਸ ਮੋਰਚੇ ਨੂੰ ਸੰਭਾਲੇ ਉਹਨਾਂ ਨੇ ਸੰਭਾਲਿਆ ਕੌਮ ਨੇ ਫੈਸਲਾ ਕੀਤਾ ਪ੍ਰਵਾਨਗੀ ਦੇ ਦਿੱਤੀ ਪਰ ਦਿੱਤੀ ਵੀ ਇਸ ਤਰੀਕੇ ਦੀ ਹੈ ਕਿ 1.5
ਅਸੀਂ ਕੀ ਕਰਨਾ ਸੀ, ਕਿਹੜੇ ਬੰਦੇ ਨੂੰ ਕਿਵੇਂ ਤਰੀਕੇ ਨਾਲ, ਕਿਸ ਤਰੀਕੇ ਦਾ ਅਗਲਾ ਫੈਸਲਾ ਹੋ ਸਕਦਾ, ਕੀ ਤਿਆਰੀ ਹੈ, ਕੀ ਅੰਦਾਜ਼ਾ ਤੁਸੀਂ ਸਰਬੱਤ ਖਾਲਸੇ ਵਰਗੀ ਗੱਲ ਕਰ ਲਓ ਕਿ ਜਿਸ ਤਰ੍ਹਾਂ 2015 'ਚ ਸਿੱਖ ਸੰਗਤ 5 ਲੱਖ ਤੋਂ ਵੱਧ ਵੱਡਾ ਇਕੱਠ ਹੋਇਆ ਸੀ, ਉਸ ਤਰ੍ਹਾਂ ਦੀ ਕੁਛ ਤਿਆਰੀ ਹੈਗੀ? ਬਿਲਕੁਲ ਜੀ, ਉਸ ਤਰ੍ਹਾਂ ਦੀਆਂ, ਉਸ ਤੋਂ ਵੱਡੀਆਂ ਤਿਆਰੀਆਂ, ਪੰਜਾਬ ਪੱਖੀ ਫੈਸਲੇ ਲੈਣ ਦੀਆਂ ਤਿਆਰੀਆਂ। ਅਤੇ ਸਾਨੂੰ, ਅਸੀਂ ਜੇ ਗੁਰੂ ਗੁਰਤਾ ਗੱਦੀ ਸਾਡੇ ਪੁਰਖਿਆਂ ਨੇ ਆਪਣਾ ਆਪ ਵਾਰ ਕੇ, ਸਾਡੇ ਗੁਰੂਆਂ ਨੇ ਗੁਰਤਾ ਗੱਦੀ ਸ਼ਬਦ ਗੁਰੂ ਦੀ ਦਵਾਈ ਹੈ ਅਤੇ ਦਿੱਤੀ ਹੈ, ਤਾਂ ਫਿਰ ਅਸੀਂ ਉਹਦੇ 'ਚ ਪਿੱਛੇ ਕਿਉਂ ਹਟ ਗਏ? ਜੇ ਉਹ 'ਤੇ ਨਿਰਾਦਰ ਹੁੰਦਾ, ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ, ਤਾਂ ਫਿਰ ਅਸੀਂ ਜਿਉਂਦੇ ਕਾਹਦੀ ਖਾਤਰ ਹੈ? ਫਿਰ ਸਾਡਾ ਜਿਉਣਾ ਕਾਹਦੀ ਖਾਤਰ ਹੈ, ਜੇ ਸਾਡੇ, ਅਸੀਂ ਗੁਰੂ ਦੇ ਇਸ਼ਟ ਦੀ, ਆਪਣੇ ਇਸ਼ਟ ਦੀ ਰਖਵਾਲੀ ਨਾ ਕਰ ਸਕੇ? ਸੋ ਇਸ ਤਰੀਕੇ ਦੇ ਫੈਸਲੇ ਜਿਹੜੇ ਜ਼ਰੂਰ ਸੰਗਤਾਂ ਵੱਲੋਂ ਲਏ ਜਾਣੇ ਆ, ਅਤੇ ਸੰਗਤ ਹੀ ਫੈਸਲੇ ਲੈਣ ਦੇ ਸਮਰੱਥ ਆ, ਕੋਈ ਵਿਅਕਤੀ ਵਿਸ਼ੇਸ਼ ਜਾਂ ਇੱਕ ਬੰਦਾ ਨਹੀਂ ਲੈ ਸਕਦਾ। ਗੁਰੂ ਸਾਹਿਬ ਕਿਰਪਾ ਕਰਨ। ਸਰਬੱਤ ਖਾਲਸਾ ਸ਼ਬਦ ਸਟੇਜ ਤੋਂ ਹੀ ਵਰਤਿਆ ਗਿਆ ਵੀ ਇਸ ਤਰ੍ਹਾਂ ਦੇ ਇਕੱਠ ਹੋਣਗੇ, ਤੁਸੀਂ ਵੀ ਕਹਿ ਰਹੇ ਹੋ ਵੀ ਸਰਬੱਤ ਖਾਲਸਾ ਵਰਗਾ ਹੀ ਇਕੱਠ ਹੋਊਗਾ, ਉਹਦੇ 'ਚ ਕਿਸ ਤਰ੍ਹਾਂ ਦੇ ਫੈਸਲੇ ਹੋਣਗੇ? ਜਿੱਦਾਂ 2015 ਦਾ ਇਕੱਠ ਤਾਂ ਇਸ ਤਰ੍ਹਾਂ ਹੀ ਸੀ ਨਾ ਵੀ ਅਕਤੂਬਰ ਦੇ ਵਿੱਚ, ਮਾਫ ਕਰਨਾ, ਅਕਤੂਬਰ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੁਹਾਡੇ ਪਿਤਾ ਜੀ ਦੀ ਸ਼ਹੀਦੀ ਹੁੰਦੀ ਹੈ, ਗੁਰਜੀਤ ਸਿੰਘ ਬਿੱਟੂ ਸਰਾਵਾਂ ਦੀ ਸ਼ਹੀਦੀ ਹੁੰਦੀ ਹੈ, 25 ਨੂੰ ਭੋਗ ਪੈਂਦਾ, 10 ਨਵੰਬਰ 2015 ਦਾ ਸਰਬੱਤ ਖਾਲਸਾ ਰੱਖ ਲਿਆ ਜਾਂਦਾ, ਉੱਥੇ ਫੈਸਲਾ ਮੁੱਖ ਤੌਰ 'ਤੇ ਇਹੋ ਹੁੰਦਾ, ਬਾਦਲ ਪਰਿਵਾਰ ਦਾ ਬਾਈਕਾਟ, ਇਹਨਾਂ ਦਾ ਭਾਂਡਾ ਛਕਿਆ ਜਾਂਦਾ, ਔਰ ਮੁੱਖ ਤੌਰ 'ਤੇ ਜਿਹੜਾ ਬਾਹਰੀ ਰੂਪ 'ਚ ਜਿਹੜਾ ਚੇਤੰਨਤਾ ਤੌਰ 'ਤੇ ਜੀ ਭਾਈ ਹਵਾਰਾ ਸਾਹਿਬ ਜਥੇਦਾਰ ਔਰ ਉਹਨਾਂ ਦੀ ਜਗ੍ਹਾ 'ਤੇ ਭਾਈ ਮਨ ਸਾਹਿਬ, ਦਾਦੂਵਾਲ ਸਾਹਿਬ, ਅਜਨਾਲਾ ਸਾਹਿਬ, 3 ਜਥੇਦਾਰ ਜਿਹੜੇ ਪੰਜਾਬ 'ਚ ਤਖ਼ਤ ਸਾਹਿਬਾਨ ਹੋਵੇ, ਕਿ ਇਸ ਤਰ੍ਹਾਂ ਦੇ ਫੈਸਲੇ ਹੋਣਗੇ? ਅੱਜ ਦੇ ਇਕੱਠ 'ਚ ਦੇਖੋ, ਆਗੂ ਵਿਹੂਣੀ ਕੌਮ ਇਕੱਠੀ ਹੋਈ, ਆਪੇ ਫੈਸਲੇ ਲਏ ਆ, ਅਤੇ ਸਰਬੱਤ ਖਾਲਸਾ ਵੀ ਤੁਸੀਂ ਦੇਖੋ ਵੀ ਇਹਨਾਂ ਦਾ ਕਿਹੋ ਜਿਹਾ ਹੋਊਗਾ, ਜੇ ਟੱਕਰ ਦੇ ਕੇ ਗੱਲ ਕਰ ਸਕਦੇ, ਫਿਰ ਸਰਬੱਤ ਖਾਲਸਾ ਛੇਕਣ ਛੂਕਣ ਵਾਲਾ ਨਹੀਂ ਹੋਊਗਾ, ਫਿਰ ਤਾਂ ਸੋਧਣ ਵਾਲਾ ਹੋਊਗਾ ਬਾਈ। ਕਿਸ ਤਰ੍ਹਾਂ ਦੇ ਫੈਸਲੇ ਹੋਣਗੇ, ਕੀ ਤਿਆਰੀ? ਅਸੀਂ ਤਿਆਰੀ ਦੇਖੋ ਜੀ, ਅੱਜ ਅਨਾਊਂਸ ਕੀਤਾ, ਤਿਆਰੀ ਕਰ ਰਹੇ ਹਾਂ, ਪਹਿਲਾਂ ਵੀ ਜਿਹੜੀ ਸਟ੍ਰੈਟਜੀ ਚੱਲ ਰਹੀ ਆ ਸਾਰੀਆਂ ਧਿਰਾਂ ਨੂੰ ਇਕੱਠੇ ਕਰ ਰਹੇ ਹਾਂ। ਅੱਜ ਵੀ ਤੁਸੀਂ ਦੇਖਿਆ ਕਿ ਤਕਰੀਬਨ ਜਥੇਬੰਦੀਆਂ ਬਹੁਤ ਇਕੱਠੀਆਂ ਬੈਠੀਆਂ ਸੀਗੀਆਂ ਸਾਰਿਆਂ ਨੇ, ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਵੱਟ ਬੰਨੇ ਦਾ ਰੌਲਾ ਥੋੜ੍ਹੀ ਹੈ, ਸਾਡੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਆ, ਬੇਅਦਬੀ ਦੀ ਆ, ਸਾਡੇ ਨਾਲ ਹੋਰੇ ਧੱਕੇ ਦੀ ਆ, ਅਤੇ ਤੁਸੀਂ ਵੀ ਉਸੇ ਧੱਕੇ ਦਾ ਪਾਰਟ ਹੋ, ਅਸੀਂ ਇੱਕ ਸਟੇਜ ਤੋਂ ਲੜੀਏ, ਇੱਕ ਥਾਂ ਤੋਂ ਲੜੀਏ, ਤਾਂ ਸਰਕਾਰ ਦੇ ਲਈ ਫਿਰ ਵਿਪਤਾ ਬਣ ਸਕਦੇ ਹਾਂ, ਸਰਕਾਰ ਦੇ ਟੂਲ ਬਣ ਕੇ ਵੱਖ ਵੱਖ ਥਾਵਾਂ 'ਤੇ ਸਰਕਾਰ ਨੂੰ ਨਾ ਭੰਡੀਏ, ਇੱਕ ਥਾਂ ਤੋਂ ਖੜ੍ਹ ਕੇ ਸਰਕਾਰ ਨੂੰ ਭੰਡੀਏ। ਪੰਜਾਬ ਦੇ ਵਿੱਚ ਇੱਕ ਨੌਜਵਾਨ ਆ ਕੇ ਜੇ ਬੋਲਦਾ ਤਾਂ 3-4 ਪਾਰਟੀਆਂ ਦੇ ਲੋਕ ਉਹਦੇ ਅਗੇਂਸਟ ਬੋਲਦੇ ਆ, ਹਾਲਾਂਕਿ ਉਹਦੇ 'ਚ ਕੁਛ ਹੈ ਹੀ ਨਹੀਂ, ਉਹ ਸਿੱਧੀ ਸੋਵਰਨਟੀ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਅਤੇ ਪੰਜਾਬ ਦੇ ਆਪਣੇ ਜਿਹੜੇ ਅਧਿਕਾਰ ਉਹਨਾਂ ਦੀ ਗੱਲ ਕਰਦਾ, ਅਤੇ ਲੋਕਾਂ ਨੂੰ ਜਾਣੂ ਕਰਾਉਂਦਾ, ਉਹਦੀਆਂ ਜਾਂਚਾਂ ਖੋਲ੍ਹਣ ਦੀ ਗੱਲ ਕਰਦੇ ਆ। ਅਤੇ ਜੇ ਪੰਜਾਬ ਦੇ ਲੋਕ ਸਾਰੇ ਆਪਣੇ ਆਪ 'ਚ ਇਸ ਤਰ੍ਹਾਂ ਉੱਠ ਖੜ੍ਹਨਗੇ, ਇੱਕ ਲਹਿਰ ਬਣਾ ਲੈਣਗੇ, ਫਿਰ ਕਿਹਦੀ ਕਿਹਦੀ ਜਾਂਚ ਖੋਲ੍ਹਣਗੇ? ਫਿਰ ਇਹ ਉਹਨਾਂ ਦੀਆਂ ਜਾਂਚਾਂ ਖੋਲ੍ਹਣਗੇ ਜਿਹੜੇ ਤੁਹਾਡੇ 'ਤੇ ਜਾਂਚਾਂ ਖੋਲ੍ਹਣ ਦੀਆਂ ਗੱਲਾਂ ਕਰਦੇ। ਅੱਜ ਸ਼ਹੀਦੀ ਦਿਹਾੜਾ ਸੀਗਾ, ਮੇਰਾ ਆਖਰੀ ਹੈ ਸਵਾਲ, ਪਰਿਵਾਰ ਇੱਥੇ ਸੀਗਾ, ਬਹੁਤ ਸਾਰੀਆਂ ਪੰਥਨੀਆਂ ਸੰਸਥਾਵਾਂ ਇੱਥੇ ਸੀਗੀਆਂ, ਇੱਕ ਪ੍ਰੋਗਰਾਮ ਟਿੱਬੀ ਸਾਹਿਬ ਸੀ, ਇੱਕ ਕੱਲ੍ਹ ਪ੍ਰੋਗਰਾਮ ਜਿਹੜਾ ਸਰਬੱਤ ਖਾਲਸਾ ਚੁਣੇ ਹੋਏ ਇੱਕ ਜਥੇਦਾਰ ਸਾਹਿਬ ਨੇ ਕੀਤਾ, ਸਟੇਜ 'ਤੇ ਗੱਲਾਂ ਸਾਰੇ ਪੰਥਕ ਏਕਤਾ ਦੀਆਂ ਕਰਦੇ ਨੇ, ਇੱਕ ਸ਼ਹੀਦੀ ਦਿਹਾੜਾ ਪ੍ਰੋਗਰਾਮ 3 ਕੀਤੇ ਜਾ ਰਹੇ ਨੇ, ਇਹਦਾ ਕੀ ਸੁਨੇਹਾ ਜਾਂਦਾ? ਨਹੀਂ ਦੇਖੋ, ਗੱਲ ਮੈਂ ਕਹਿੰਦਾ, ਪਹਿਲੀ ਗੱਲ ਤਾਂ ਬਾਈ, ਜੇ ਆਪਾਂ ਕੌਮ ਦੀ ਗੱਲ ਕਰੀਏ, ਸਾਡੀ ਕੌਮ ਐਡੀ ਕੁ ਵਿਸ਼ਾਲ ਆ ਵੀ ਜੇ ਹੱਕ ਮੰਗਣ ਲਈ, ਮੈਂ ਤਾਂ ਕਹਿੰਦਾ ਹਰ ਇੱਕ ਸਿੱਖ ਨੂੰ ਬਾਹਰ ਆਉਣਾ ਚਾਹੀਦਾ, ਕਿਉਂ ਸ਼ਹੀਦਾਂ ਦੇ ਜਗ੍ਹਾ 'ਤੇ ਕਹਿੰਦੇ ਲੱਗਦੇ ਆ ਹਰ ਵਰਸ ਮੇਲੇ, ਤਾਂ ਸ਼ਹੀਦਾਂ ਦੇ ਨਾਂ ਦੇ ਉੱਤੇ 1 ਨਹੀਂ 3 ਨਹੀਂ ਬਥੇਰੇ ਪ੍ਰੋਗਰਾਮ ਹੋਣੇ ਚਾਹੀਦੇ ਆ। ਹਾਂ, ਜਿੱਥੇ ਸਰਕਾਰ ਨੂੰ ਘੇਰਨ ਦੀ ਗੱਲ ਹੋਵੇ ਉੱਥੇ ਸਾਡਾ 1 ਹੋਵੇ। ਸੋ ਮੈਂ ਉਹਨਾਂ ਧਿਰਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਾਂ ਅਗਲਾ ਪ੍ਰੋਗਰਾਮ 1 ਪਲੇਟਫਾਰਮ ਤੋਂ ਇਕੱਠੇ ਹੋ ਕੇ ਦੇਈਏ। ਅਗਲੇ ਪ੍ਰੋਗਰਾਮਾਂ ਦੇ ਵਿੱਚ ਸਰਕਾਰ ਅੱਜ ਵੀ ਵੈਸੇ ਬਹੁਤ ਵੱਡਾ ਇਫੈਕਟ ਪਿਆ ਕਿ 3 ਪ੍ਰੋਗਰਾਮ ਉਹਨਾਂ ਨੇ ਉਸ ਸਮੇਂ ਤੋਂ ਪਹਿਲਾਂ ਖਤਮ ਕਰਕੇ ਇਸ ਸਟੇਜ ਦੇ ਵਿੱਚ ਆਏ ਆ, ਸਾਰਿਆਂ ਨੇ ਆਪਾਂ ਦੇਖਿਆ ਵੀ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਅਗਲਾ ਪ੍ਰੋਗਰਾਮ ਵੀ ਆ, ਉਹ ਜਿਹੜੇ ਨਹੀਂ ਆਏ ਉਹਨਾਂ ਤੱਕ ਅਸੀਂ ਪਹੁੰਚ ਵੀ ਕਰਕੇ ਲਾਮਬੰਦੀ ਕਰਾਂਗੇ। ਅੱਜ ਤੋਂ 1.5 ਮਹੀਨੇ ਦਾ ਇਕੱਠ ਇਹ ਸਰਕਾਰ ਤੈਅ ਕਰੇ, ਸ਼ੁਕਰਾਨੇ ਦਾ ਕਰਾਉਣਾ ਕਿ ਧੱਕੇਸ਼ਾਹੀ ਵਾਲਾ ਕਰਾਉਣਾ ਇਹ ਸਰਕਾਰ 'ਤੇ, ਤਾਂ ਇਹ ਸਰਕਾਰ ਤੈਅ ਕਰੇ ਕਿ ਅਗਲਾ ਜਿਹੜਾ ਇਕੱਠ ਹੋਊਗਾ 14 ਅਕਤੂਬਰ ਤੋਂ 1.5 ਮਹੀਨੇ ਬਾਅਦ, ਉਹ ਸ਼ੁਕਰਾਨਾ ਸਮਾਗਮ ਹੋਏਗਾ, ਸਰਕਾਰ ਦਾ ਵੀ, ਉਹਨਾਂ ਏਜੰਸੀਆਂ ਦਾ, ਉਹਨਾਂ ਭਾਰਤੀ ਨਿਆਂਤੰਤਰ ਦਾ ਜਿਹੜੀ ਸਿੱਖਾਂ ਨੂੰ ਇਨਸਾਫ ਦਿੰਦੀ ਹੈ, ਜਾਂ ਸਰਬੱਤ ਖਾਲਸਾ ਦੇ ਰੂਪ ਦੇ ਵਿੱਚ ਕੁਝ ਅਜਿਹੇ ਐਲਾਨ ਹੋਣਗੇ ਜਿਹੜੇ ਸ਼ਾਇਦ ਸਰਕਾਰ ਦੀ ਮੁੜ ਕੇ ਜਿਹੜਾ ਹੈਗਾ ਜਿੱਦਾਂ ਹੱਦਬੰਦੀ ਤੋਂ ਬਾਹਰ ਵੀ ਹੋ ਸਕਦੇ ਆ। 2015 ਦਾ ਜਿਹੜਾ ਸਰਬੱਤ ਖਾਲਸਾ ਸੀ, 5 ਲੱਖ ਤੋਂ ਵਧੇਰੇ ਇਕੱਠ ਉਹਨਾਂ ਭਾਵਨਾਪੂਰਕ ਵਾਲੇ ਸਿੱਖਾਂ ਦਾ, ਉਹਨਾਂ ਭਾਵਨਾਵਾਂ ਦੇ ਵਿੱਚ ਵਹਿਣ ਵਾਲੇ ਉਹਨਾਂ ਗੁਰੂ ਕੇ ਸਿੱਖਾਂ ਦਾ ਸੀ ਜਿਹੜੇ ਬੇਅਦਬੀ ਦਾ ਇਨਸਾਫ ਮੰਗਦੇ ਸੀ, ਔਰ ਭਾਰਤ ਸਰਕਾਰ ਦੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਸੀ। ਪਰ ਜਿਹੜੇ ਫੈਸਲੇ ਕੀਤੇ ਗਏ, ਬੇਸ਼ੱਕ ਉਹ ਸਿੱਖ ਪੰਥ ਦੀ ਮਾਣ ਮਰਿਆਦਾ ਨੂੰ ਧਿਆਨ 'ਚ ਰੱਖਦਿਆਂ ਕੀਤੇ ਗਏ, ਉਸ ਵਕਤ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਹੋਏ ਜਥੇਦਾਰ ਸਾਹਿਬਾਨਾਂ ਦੇ ਬਰਾਬਰ ਜਿਹੜਾ ਸਿੱਖ ਪੰਥ ਨੇ ਆਪਣੇ ਜਥੇਦਾਰ ਸਾਹਿਬਾਨ ਥਾਪ ਦਿੱਤੇ ਗਏ ਸੀ। ਪਰ ਸਮਾਂ ਪੈਂਦਿਆਂ ਹੀ ਕਈ ਕਾਰਨਾਂ ਕਰਕੇ ਉਹ ਜਥੇਦਾਰ ਸਾਹਿਬਾਨ ਜਿਹੜੇ ਨੇ ਆਪਣੀਆਂ ਸੇਵਾਵਾਂ ਤੋਂ ਜਿਹੜਾ ਹੈਗਾ ਲਾਂਭੇ ਹੋ ਗਏ। ਅੱਜ ਵੀ ਸਰਬੱਤ ਖਾਲਸਾ ਦਾ ਫੈਸਲਾ, ਭਾਈ ਜਗਤਾਰ ਸਿੰਘ ਹਵਾਰਾ ਪੰਥ ਦਾ ਜਥੇਦਾਰ ਹੈ,
पर उन्हां दी जगह दे उत्ते सेवा संभण वाले भाई ध्यान सिंह मंड इन्हां शहीदी दिहाड़ियां दे विच वी गैर हाजिर नज़र आ रहे हैं। भाई दादूवाल साहब जिहड़े कि अज दी घड़ी हरियाणा सिख गुरुद्वारा प्रबंधक कमेटी की प्रधानगी वजो सेवा कर रहे हैं, भाई अजनाला साहब जिन्हां ने इस शहीदी दिहाड़े नूं समर्पित एक दिन पहला प्रोग्राम रख लिया, तो कि यह जिस तरह सुखराज सिंह ने कहा भी वख वख समागम थां थां ते होने चाहिए ने, जगह जगह सुनेहा जाना चाहिए कि सिख पंथ इंसाफ मंगता है, इन्दे पिछे भावना यो है जा भावना यह है कि यह प्रोग्राम परिवार का, यह सुखराज का, असं उत्थे क्यों जाइए, भावना कीड़ी है, यही बड़ी वड्डी वजह है कि सरकार दे कोल जिहड़ियां रिपोर्टां जांदियां ने उह की रिपोर्टां जांदियां ने भी ढाई टोटरू ने, माफ करना शब्द वरत रहा, ढाई टोटरू ने यह आपस दे विच वंडे होए ने, जां इह लगदा जां इह सुनेहा जांदा कि सिख जिहड़े ने वख वख थावां ते बैठ के वख वख तरीक्यां दे नाल पंजाब सरकार दे उत्ते प्रैशर बना रहे ने। आउण वाला प्रोग्राम किस तरह का होएगा कि सरकार डेढ़ महीने दे विच इन्हां परिवारां नूं इंसाफ का कोई जिहड़ा सुनेहा भेजदी है जां नहीं भेजदी, उडीक बनी रहेगी। देखते रहो पंजाब के टीवी, धन्यवाद। We'll be right back.